जून में पहली कॉल मैं आती है 13 जून तो कॉल मैं आती है कि तुम गैंगस्टर के खिलाफ बोल रहे हो तो चाहना की है अपने आप में बोलना बंद कर दोनों बोल रहे हैं फोटो लगी हुई है पर मैं कह जी थोड़े मेरे को रेंज थोड़ी है उसे मैंने कॉल कर जन्म वाला बंदा नहीं मेरे परिवार का मेरे परिवार ने बड़ी लड़ाइयाँ लड़ी हैं मेरे परिवार ने पहली ये चीज़ की कोई धमकी नहीं सही क्योंकि मैं पहले भी बहुत सरकार लड़के भी आए हैं क्योंकि मेरे नाम बहुत तशद होया पर मैं यही कहूँगा कि जिस बंदे ने लड़ाई लड़नी है सामने आके लड़ो पिट मगर ना लड़ो मैनू अगर धमकियाँ देकर मैं डर जाऊँगा मेरे किसी काम कोई फर्क नहीं पेगा मैं जनता के पब्लिक के हमेशा रोज तनाज भी उतर जाऊँगा पर मैं इन्हें गुंडिया इन्होंने बदमाशा कहोंगा कि जो तुम पंजाब का मुल्क करने की कोशिश करोगे तो सोचोगे एमएलए डराओगे किसी आम नागरिक को भी पंजाब के किसी आम घर के बच्चे मैंबर भी नहीं डरा सकते क्योंकि जो किसी डराने की कोशिश करोगे तो किसी तरीके का यह भी कोई राहत पंजाब पुलिस वालों नहीं मिलेगी थोड़े खिलाफ सख्त सख्त कार्रवाई असी करा सिद्धू मूसे वाले दे कतल तो बाद लगातार समाजिक धार्मिक और राजनीतिक वर्ग के लोगों नूं फोन कॉल आ रही है धमकियां दित्तियां जा रही हैं और जान तो मारन दियां धमकियां दित्तियां जा रही हैं और फरौती भी मंगी जा रही है जिसनों लैके पुलिस वालों लगातार अलग अलग जगह के उत्ते मामले दर्ज किए जा रहे हैं। जे गल करिए जलंधर की जलंधर के उस वैसट हल्के तो विधायक शीतल अंगुराल नूं भी पिछले दिन कॉल आती है कॉल के धमकियां दित्तियां जांदियां किदे वल्लों कॉल की जाती है की धमकी दी जाती है इसी उत्ते गलबात करने लई साडे नाल मौजूद है शीतल अंगुराल। शीतल जी किदे वल्लों कॉल आती है धमकी की दी जाती है उहदे विच की कहा जाता है? ये पता नहीं कोई मैं तुहानूं फेक कॉल बंदा मैंने इस कॉल के उत्ते विश्वास नहीं करता कि मैंने तो 2 महीने पहले कॉल आनी चालू हुई सी या अज मीडिया नूं कि तू FIR पता लग गई है तो इस करके सारा मीडिया सवेर दा ही मेरे घर दे विच मेरे ऑफिस दे विच मैनूं कॉन्टैक्ट कर रहा। मैं दसना चाहना दैनिक सवेरा नूं कि 13 जून नूं पहली कॉल मैनू आती है 13 जून तो कॉल मैनू आती है कि तुम गैंगस्टर के खिलाफ बोल रहे हो तू चाहना की है अपने आप को बोलना बंद कर दे। जिदा जिदा तुम दसिया 13 तरीक नूं तुहानूं पहली कॉल आती है 13 तरीक नूं कॉल करन वाला कौन है कि अपने आप नूं कौन दसदा? लॉरेंस बनोई मैं बोल रहा हूँ मेरी फोटो लगी हुई है पर मैं कहा जी थोड़े ना मेरे को रंजिश थोड़ी है तुम मैंने कॉल करो जिस टाइम मैं 2 मिनट गल की फिर उन्हें मेरे रूटली गल करनी चालू करती मेरे परिवार बारे मेरे बारे कि तेनों मार देंगे तेनों छड़ांगे नहीं तेरा परिवार बंब ना डा देंगे रूटीन दे विच फिर मैं जिदा मैं फोन मैंने चक्के बंद करता मैंने होर कॉल आ रही रूटीन दे विच मैं बंद करता फिर उस तो बाद 14 तरीक भी फिर उस तो बाद 15 तरीक फिर लगातार मैंने फोन आना चालू हो गया फिर मैं 15 तरीक न इसकी शिकायत जलंधर पुलिस कमिश्नर नूं दी। तुसीं कहा कि तुहानूं इह लगदा सी फेक कॉल आ रही तुहानूं क्यों लगता फेक कॉल आ रही क्योंकि उन्होंने गल करता स्टाइल इन्ना दमदार नहीं जिन्होंने लोगों ने लड़ाई लड़नी जिन्होंने लोगों ने किसी को मारना दस के नहीं आते जिन्होंने किसी को मारना मैंने बंब ना डाना तो दस के आएंगे मैनू तो ये तो बाद लगातार इदा चलता रहा 15 तरीक तो बाद मैं कमेंट की 15 में एक FIR लॉन्च हो जाएगी और तो बाद 17 तरीक भी मैंने कॉल आई 16 भी आई 18 आई 19 आई पर जी 17 तरीक जी मैंने कॉल आती है ना जी रिकॉर्डिंग है मेरे को बंदा कहता कि मैं पूरब MLA जल्द मैं जिन्होंने हराया वो साडा भरा है तो उन्होंने राया तो तू इस करके MLA पर तू इस्तीफा दे दे नहीं तो तेरा पूरा परिवार मार देंगे और जी मैं रिकॉर्डिंग है वो भी मैं दे चुका पुलिस को पर मैं लगता कि फेक कॉल है कि जे मेरी रंजिश किसी ना हो सकती है पर मैं किसी के खिलाफ परचा या कोई इदा की कार्रवाई नहीं कराना चाहता पर मैं पुलिस को यही कहा कि जो सच है वह जनता से लैके आओ वही मीडिया से लैके आईओ इस करके अज 1.5 महीना हो गया पुलिस जाँच कर रही है तो मैं पुलिस से पूरी उम्मीद है कि बड़ी जल्दी ये लोग जो फेक कॉल कर रहे हैं इन्हों का चेहरा बेनकाब होने वाला। जो तुम कॉल की जाती सी तुम यह भी दसते तू कि गड्डी के घूमता पियाँ कि बंदे तेरे नाल है यह गल सच है? बिल्कुल मैंने वही दसा कि तेरे अजय 3 बंदे घूम रहे हैं तेरे नाल फॉर्चूनर तू घूम रहे हैं तू अज फलाने शहर घूम रहे हैं उन्होंने यह भी पता हों यानी कि लगातार जी है रैकी की जा रही थी। बिल्कुल रैकी की जा रही थी पर मैं समझा कि लोकल बंदे कोई रैकी तो सिद्धू मूसे वाले की भी की जा रही थी। चलो कोई गल नहीं जे जो किस्मत लिखे मैं अपने सिर के उत्ते कफन बन के चलदा करूँ कभी भी मौत नाल जिस दिन लिखी होगी मौत आ ही जानी है पर मैं यही कहूँगा कि मेरी पिठ पिछे वार ना करियो मेरे सामने वार करियो उस वार को मैं लड़ाई लड़न मैं तैयार हाँ सह सकता मैं इन्नी मेरे हिम्मत है इन्नी मेरे जज्बा है बाकी
ਇਹ ਗਿੱਦੜ ਧਮਕੀਆਂ ਤੋਂ ਮੈਂ ਡਰਨ ਵਾਲਾ ਨਹੀਂ। ਮੈਂ ਆਪਣੇ ਇਲਾਕੇ 'ਚ ਵਿਕਾਸ ਵੀ ਕਰਾਂਗਾ, ਕੰਮ ਵੀ ਕਰਾਂਗਾ। ਕਿਸੇ ਕੰਮ ਨੂੰ ਰੋਕਣ ਦੇ ਲਈ ਤੁਸੀਂ ਮੈਨੂੰ ਡਰਾਓਗੇ, ਧਮਕਾਓਗੇ ਕਿ ਮੈਂ ਆਪਣੇ ਇਲਾਕੇ 'ਚ ਕੰਮ ਨਾ ਕਰਾਂ, ਉਹ ਜ਼ਿੰਦਗੀ 'ਚ ਕਦੀ ਨਹੀਂ ਹੋ ਸਕਦਾ। ਪਹਿਲੀ ਕਾਲ ਤੁਹਾਨੂੰ ਉਦੋਂ ਆਈ ਸੀ ਜਦੋਂ ਤੁਸੀਂ ਨੰਗਲ ਅੰਬੀਆਂ ਦੇ ਜਿਹੜੇ ਕਾਤਿਲ ਹੈਗੇ ਪੁਲਿਸ ਨੇ ਪਕੜੇ ਸੀ ਉਹ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਜਿਸ ਦਿਨ ਸੰਦੀਪ ਨੰਗਲ ਅੰਬੀਆਂ ਦੇ ਜਿਹੜੇ ਕਾਤਲ ਫੜੇ ਸੀ, ਉਹਦੇ ਮੈਂ ਹੱਕ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ। ਉਸ ਦਿਨ ਮੈਂ ਗੈਂਗਸਟਰਾਂ ਦੇ ਖਿਲਾਫ ਬੋਲਿਆ ਸੀ। ਉਸ ਦਿਨ ਸ਼ਾਮੀ 5:30 ਪਹਿਲੀ ਕਾਲ ਆਈ ਮੈਨੂੰ। ਜਿੱਦਾਂ ਤੁਹਾਨੂੰ ਧਮਕੀ ਮਿਲੀ ਹੈ, ਇਹ ਤੁਹਾਡੇ ਜਿਹੜੇ ਮੁੱਖ ਮੰਤਰੀ ਹੈਗੇ ਭਗਵੰਤ ਮਾਨ, ਉਹਨਾਂ ਦੇ ਨੌਲੇਜ ਦੇ ਵਿੱਚ ਹੈ? ਸਰਕਾਰ ਦੀ ਨੌਲੇਜ ਦੇ ਵਿੱਚ ਹੀ ਹੋਇਆ ਪੂਰਾ। ਪਰ ਐਡੇ ਆਪਾਂ ਮੈਟਰ ਨੂੰ ਸੀ ਮੈਂ ਹਾਈਲਾਈਟ ਕਰਨਾ ਚਾਹੁੰਦਾ ਹੀ ਨਹੀਂ ਹੈਗਾ। ਮੈਂ ਚੀਜ਼ ਨੂੰ ਸਮਝਦਾ ਕੁਛ ਨਹੀਂ, ਮੈਨੂੰ ਕਲੀਅਰ ਪਤਾ ਕਿ ਫੇਕ ਕਾਲ ਆ, ਠੀਕ ਹੈ। ਜਿਹਨਾਂ ਲੋਕਾਂ ਨੇ ਲੜਾਈਆਂ ਲੜਨੀ ਹੁੰਦੀ ਉਹ ਕਾਲ ਕਰਕੇ ਨਹੀਂ ਆਉਂਦੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਦੈਨਿਕ ਸਵੇਰਾ ਦੇ ਮਾਧਿਅਮ ਨਾਲ ਲੋਕਾਂ ਨੂੰ ਕਿ ਇਹ ਬਿਲਕੁਲ ਸਿਰਫ ਅਤੇ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ, ਇਹ ਵਿਰੋਧੀ ਪਾਰਟੀ ਦਾ ਕੋਈ ਵੀ ਬੰਦਾ ਹੋ ਸਕਦਾ ਜਾਂ ਕਿਸੇ ਦੀ ਸ਼ਰਾਰਤ ਵੀ ਹੋ ਸਕਦੀ ਹੈ, ਪਰ ਮੈਂ ਇਸ ਚੀਜ਼ ਨੂੰ ਕਦੀ ਵੀ ਮੰਨਣ ਨੂੰ ਤਿਆਰ ਨਹੀਂ ਕਿ ਇਹ ਕਿਸੇ ਦੀ ਜਿਹੜੀ ਕਿਹੜੀ ਕਾਲ ਹੈ ਸਹੀ ਕਾਲ ਹੈ। ਤੁਸੀਂ ਕਿਹਾ ਵਿਰੋਧੀ ਪਾਰਟੀ ਦੇ ਬੰਦੇ ਵੀ ਹੋ ਸਕਦੇ ਆ, ਸ਼ਰਾਰਤੀ ਲੋਕ ਵੀ ਹੋ ਸਕਦੇ, ਕੌਣ ਹੋ ਸਕਦੇ ਆ? ਪੁਲਿਸ ਕਲੀਅਰ ਕਰੇਗੀ, ਪੁਲਿਸ ਉਹਨਾਂ ਨੂੰ ਕਰੀਬ ਪਹੁੰਚ ਚੁੱਕੀ ਹੈ। ਉਹਨਾਂ ਦੀਆਂ ਜਿਹੜੇ IP ਡਰੈਸ ਹੈ, ਉਹਨਾਂ ਦੀਆਂ ਕਾਲ ਡਿਟੇਲਾਂ ਸਾਰਾ ਕੁਝ ਪੁਲਿਸ ਕੋਲ ਆ ਚੁੱਕਾ। ਬੜੀ ਜਲਦੀ ਇਹਨਾਂ ਲੋਕਾਂ ਦਾ ਚਿਹਰਾ ਬੇਨਕਾਬ ਹੋਣ ਜਾ ਰਿਹਾ। ਜਿਹੜੇ ਤੁਹਾਨੂੰ ਕਾਲ ਆਉਂਦੇ ਸੀ ਕਿਸ ਨੰਬਰਾਂ ਤੋਂ ਆ ਰਹੇ ਸੀ, ਨੰਬਰਾਂ ਦੇ ਵਿੱਚ ਜਿਹੜੇ ਲੋਕ ਸੀ ਉਹ ਕਿੰਨੇ ਲੋਕ ਸੀਗੇ? ਮੈਨੂੰ 2 ਨੰਬਰ ਦੇ ਵਿੱਚੋਂ 2 ਬੰਦੇ ਜੁੜ ਕੇ ਕਾਲ ਆਉਂਦੀ ਹੈ, ਇਹ ਉਹ ਮੋਬਾਈਲ ਨੰਬਰ ਤੁਹਾਨੂੰ। ਤੁਸੀਂ ਇਹ ਵੀ ਕਿਹਾ ਕਿ ਮੈਂ ਉਹ ਰਿਕਾਰਡਿੰਗ ਵੀ ਕੀਤੀ ਹੋਈ, ਰਿਕਾਰਡਿੰਗ ਸੁਣਾ ਸਕਦੇ ਹੋ? ਰਿਕਾਰਡਿੰਗ ਨਹੀਂ ਦੇ ਸਕਦਾ, ਰਿਕਾਰਡਿੰਗ ਮੇਰਾ ਸਾਰਾ DGP ਸਾਹਿਬ ਕੋਲ ਅਤੇ ਜਲੰਧਰ ਪੁਲਿਸ ਕਮਿਸ਼ਨ ਸਾਹਿਬ ਕੋਲ ਸਾਰੀਆਂ। ਜਦੋਂ ਬੰਦੇ ਨੂੰ ਇੱਦਾਂ ਦੀਆਂ ਧਮਕੀਆਂ ਮਿਲਦੀਆਂ ਹੈਗੀਆਂ, ਬੰਦੇ ਦਾ ਕਿਤੇ ਨਾ ਕਿਤੇ ਡਰ ਜਾਂਦਾ। ਤੁਹਾਡੇ ਪਰਿਵਾਰਕ ਮੈਂਬਰ ਵੀ ਡਰ ਗਏ ਹੋਣੇ, ਕਿਹਾ ਤੁਹਾਡੇ ਪਰਿਵਾਰਕ ਮੈਂਬਰਾਂ ਨੂੰ ਇਸ ਗੱਲ ਦੀ ਪਤਾ? ਕੋਈ ਡਰਨ ਵਾਲਾ ਬੰਦਾ ਨਹੀਂ ਮੇਰੇ ਪਰਿਵਾਰ 'ਚੋਂ, ਮੇਰੇ ਪਰਿਵਾਰ ਨੇ ਬੜੀਆਂ ਲੜਾਈਆਂ ਲੜੀਆਂ। ਮੇਰੇ ਪਰਿਵਾਰ ਨੇ ਕੋਈ ਪਹਿਲੀ ਇਹ ਚੀਜ਼ ਦੀ ਕੋਈ ਧਮਕੀ ਨਹੀਂ ਸਹੀ, ਕਿਉਂਕਿ ਮੈਂ ਪਹਿਲੇ ਵੀ ਬਹੁਤ ਸਰਕਾਰਾਂ ਨਾਲ ਲੜ ਕੇ ਵੀ ਆਇਆ, ਕਿਉਂਕਿ ਮੇਰੇ ਨਾਲ ਬਹੁਤ ਤਸ਼ੱਦ ਹੋਇਆ, ਮੇਰੇ ਨਾਲ ਬਹੁਤ ਕੁਛ ਮੇਰੇ ਨਾਲ ਹੋ ਚੁੱਕਾ, ਇਸ ਤੋਂ ਵੱਧ ਨਹੀਂ ਹੋ ਸਕਦਾ। ਪਰ ਮੈਂ ਇਹੀ ਕਹਾਂਗਾ ਕਿ ਜਿਸ ਬੰਦੇ ਨੇ ਲੜਾਈ ਲੜਨੀ ਹੈ ਸਾਹਮਣੇ ਆ ਕੇ ਲੜੋ, ਪਿੱਠ ਮਗਰ ਨਾਲ ਲੜੋ। ਮੈਨੂੰ ਇਹ ਗਿੱਦੜ ਧਮਕੀਆਂ ਦੇ ਕੇ ਤੁਸੀਂ ਸੋਚੋ ਕਿ ਮੈਂ ਡਰ ਜਾਵਾਂਗਾ? ਮੇਰੇ ਕਿਸੇ ਕੰਮ 'ਚ ਕੋਈ ਫਰਕ ਨਹੀਂ ਪਏਗਾ, ਮੈਂ ਜਨਤਾ ਦੇ ਵਿੱਚ, ਪਬਲਿਕ ਦੇ ਵਿੱਚ ਹਮੇਸ਼ਾ ਰੋਜ਼ ਦੀ ਤਰ੍ਹਾਂ ਅੱਜ ਵੀ ਉੱਦਾਂ ਜਾਂਦਾ। ਮੈਂ ਉੱਦਾਂ ਹੀ ਲੋਕਾਂ ਨੂੰ ਮਿਲਾਂਗਾ, ਉੱਦਾਂ ਹੀ ਪਬਲਿਕ 'ਚ ਮਿਲਾਂਗਾ। ਮੈਨੂੰ ਕਿਸੇ ਤਰੀਕੇ ਦਾ ਕੋਈ ਵੀ ਇਹਨਾਂ ਬਦਮਾਸ਼ਾਂ ਇਹਨਾਂ ਗੁੰਡਿਆਂ ਕੋਲੋਂ ਕੋਈ ਡਰ ਨਹੀਂ। ਜਿੱਥੇ ਲੜਾਈ ਲੜਨੀ ਹੈ ਮੈਂ ਲੜ ਸਕਦੇ ਆ। ਤੁਹਾਡੀ ਸਕਿਉਰਟੀ ਦੇ, ਤੁਸੀਂ ਮੌਜੂਦਾ ਵਿਧਾਇਕ ਹੋ, ਮੌਜੂਦਾ ਵਿਧਾਇਕ ਨਾਲ ਸਕਿਉਰਟੀ ਵੀ ਹੁੰਦੀ ਹੈ, ਤੁਹਾਡੀ ਸਕਿਉਰਟੀ 'ਚ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਜਾਂ ਤੁਹਾਡੇ ਪਰਿਵਾਰਕ ਸਦੱਸਿਆਂ ਨੂੰ ਹੋਰ ਸਕਿਉਰਟੀ ਦਿੱਤੀ? ਕਿ ਮੇਰੀ ਜਿੰਨੀ ਮੈਨੂੰ ਸਕਿਉਰਟੀ ਚਾਹੀਦੀ ਹੈ MLA ਤੌਰ 'ਤੇ, ਮੇਰੇ ਕੋਲ ਉਸ ਤੋਂ ਵੀ ਜ਼ਿਆਦਾ, ਬਹੁਤ ਵਧੀਆ ਮੇਰੀ ਸਕਿਉਰਟੀ ਹੈ, ਮੈਨੂੰ ਕੋਈ ਜ਼ਰੂਰਤ ਨਹੀਂ ਹੈ। ਕਿਉਂਕਿ ਸਕਿਉਰਟੀ ਦੇ ਲਈ ਜੇ ਕਿਸੇ ਨੇ ਲੜਾਈ ਲੜਨੀ ਹੋ ਤਾਂ ਸਕਿਉਰਟੀ ਨਾਲ ਵੀ ਲੜ ਲੈਣੀ ਹੈ, ਜੇ ਨਹੀਂ ਲੜਾਈ ਕਿਸੇ ਦੇ ਨਾਲ ਲੜਨਾ ਤਾਂ ਸਕਿਉਰਟੀ ਦੀ ਜ਼ਰੂਰਤ ਵੀ ਨਹੀਂ ਹੈ। ਇਸ ਕਰਕੇ ਮੇਰੇ ਕੋਲ ਪੂਰੀ ਸਕਿਉਰਟੀ ਹੈ, ਮੈਨੂੰ ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ। ਪਰ ਮੈਂ ਇਹਨਾਂ ਗੁੰਡਿਆਂ ਨਾਲ ਬਦਮਾਸ਼ਾਂ ਨੂੰ ਕਹਾਂਗਾ ਕਿ ਜੇ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੋਗੇ ਅਤੇ ਸੋਚੋਗੇ ਤੁਸੀਂ ਕਿਸੇ MLA ਨੂੰ ਡਰਾਓਗੇ, ਤੁਸੀਂ ਕਿਸੇ ਆਮ ਨਾਗਰਿਕ ਤੋਂ ਵੀ, ਪੰਜਾਬ ਦੇ ਕਿਸੇ ਆਮ ਘਰ ਦੇ ਇੱਕ ਬੱਚੇ ਮੈਂਬਰ ਨੂੰ ਵੀ ਨਹੀਂ ਤੁਸੀਂ ਡਰਾ ਸਕਦੇ। ਕਿਉਂਕਿ ਜੇ ਕਿਸੇ ਨੂੰ ਡਰਾਉਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਕਿਸੇ ਤਰੀਕੇ ਦਾ ਕੋਈ ਕੋਈ ਰਾਹਤ ਪੰਜਾਬ ਪੁਲਿਸ ਵੱਲੋਂ ਨਹੀਂ ਮਿਲੇਗੀ। ਤੁਹਾਡੇ ਖਿਲਾਫ਼ ਸਖ਼ਤ ਤੋਂ ਸਖ਼ਤ ਕਾਰਵਾਈ ਅਸੀਂ ਕਰਾਵਾਂਗੇ। ਤੁਹਾਡੇ ਪਰਿਵਾਰਕ ਸਦੱਸਿਆਂ ਨੂੰ ਸਕਿਉਰਟੀ ਲੋੜ ਨਹੀਂ? ਮੈਨੂੰ ਪੁਲਿਸ DGP ਸਾਹਿਬ ਨੇ ਪੁੱਛਿਆ ਸਕਿਉਰਟੀ ਹੈ, ਬਾਕੀ ਮੇਰੇ ਬ੍ਰਦਰ ਜਾਂਦੇ ਆ ਮੇਰੇ ਨਾਲ, ਕਿਸੇ ਵੀ ਹਲਕੇ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਜ਼ਿੰਮੇਵਾਰੀ ਮੇਰੇ ਬ੍ਰਦਰ ਮੇਰੇ ਨਾਲ ਸਾਥ ਦਿੰਦੇ ਆ, ਪਰ ਉਹਨਾਂ ਨਾਲ ਵੀ ਸਕਿਉਰਟੀ ਗਨ ਮੈਂ ਨਾਲ ਲੱਗਾ ਕਿ ਉਹਨਾਂ ਦੇ ਵੀ, ਪਰ ਜੇ ਜ਼ਰੂਰਤ ਪਏਗੀ ਮੈਨੂੰ ਸਕਿਉਰਟੀ ਦੀ ਮੈਂ ਪੰਜਾਬ ਦੇ DGP ਸਾਹਿਬ ਕੋਲ ਮੰਗ ਲਾਂਗਾ। ਕਿਤੇ ਨਾ ਕਿਤੇ ਇਹ ਲੱਗਦਾ ਨਹੀਂ ਕਿ ਪਬਲਿਕ 'ਚ ਸਟੰਟ ਖੇਲਿਆ ਜਾ ਰਿਹਾ? ਮੈਨੂੰ ਵੀ ਲੱਗਦਾ ਪਬਲਿਕ ਸਟੰਟ ਹੈ, ਕਿ ਇਹ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ, ਧਿਆਨ ਭਟਕਾਉਣ ਦੇ ਲਈ। ਕਿਉਂਕਿ ਮੇਰੇ ਹਲਕੇ ਜਲੰਧਰ ਵੈਸਟ 'ਚ ਵਿਕਾਸ ਬਹੁਤ ਤੇਜ਼ੀ ਨਾਲ ਚੱਲ ਰਿਹਾ, ਇਹ ਚਾਹੁੰਦੇ ਆ ਕਿ ਜਿੰਨੀ ਹੀ ਤੇਜ਼ੀ ਨਾਲ ਵਿਕਾਸ ਚੱਲ ਰਿਹਾ ਉਹਨੂੰ ਕਿਸੇ ਨਾ ਕਿਸੇ ਪਟੜੀ ਤੋਂ ਉਤਾਰਿਆ ਜਾਵੇ, ਰੋਕਿਆ ਜਾਵੇ, ਰੁਕਾਵਟ ਆਈ ਜਾਵੇ। ਤੁਸੀਂ ਦੇਖਿਆ ਕਿ ਮੇਰੇ ਹਲਕੇ ਦੇ ਵਿੱਚ ਕਿੰਨੇ ਕਰੋੜਾਂ ਦਾ ਵਿਕਾਸ ਮੈਂ ਕਰ ਚੁੱਕਾ, ਅਜੇ ਮੈਨੂੰ 5 ਮਹੀਨੇ MLA ਬਣੇ ਹੋਏ, ਮੇਰੇ ਹਲਕੇ 2 ਮੁਹੱਲਾ ਕਲੀਨਿਕ ਆ ਗਈਆਂ, ਮੇਰੇ ਹਲਕੇ 'ਚ ਵੱਡੇ ਵੱਡੇ ਪ੍ਰੋਜੈਕਟ ਆਉਣ ਦੀ ਉਮੀਦ ਹੈ। ਮੈਂ ਆਪਣੇ ਹਲਕੇ ਨੂੰ ਸੁੰਦਰ ਬਣਾਉਣ ਦੇ ਲਈ ਕਰੋੜਾਂ ਰੁਪਈਆ ਲਗਾਉਣ ਜਾ ਰਿਹਾ। ਇਹ ਮੈਨੂੰ ਲੱਗਦਾ ਕਿ ਸ਼ਾਇਦ ਕੋਈ ਵਿਰੋਧੀ ਧਿਰ ਦਾ ਵੀ ਵਿੱਚ ਇਨਵੋਲਵਮੈਂਟ ਹੋ ਸਕਦੀ ਹੈ, ਕਿ ਉਹਨਾਂ ਲੋਕਾਂ ਨੂੰ ਮੇਰੀ ਜਿਹੜੀ ਹੈ ਕੰਮ ਕਰਨ ਦਾ ਸਟਾਈਲ ਹੈ ਜਾਂ ਮੇਰਾ ਕੰਮ ਹੈ ਪਸੰਦ ਨਾ ਆ ਰਿਹਾ ਹੋਵੇ, ਇਸ ਕਰਕੇ ਉਹ ਲੋਕ ਮੈਨੂੰ ਡਰਾਉਂਦੇ ਹੋਏ ਘਰ ਬੈਠ ਜਾਵੇ। ਜਿੱਦਣ ਦਾ ਮੈਨੂੰ ਧਮਕੀ ਮੌਸਮ ਦਾ ਹੋਰ ਜ਼ਿਆਦਾ ਤੇਜ਼ ਹੋ ਗਿਆ, ਹੋਰ ਜ਼ਿਆਦਾ ਕੰਮ ਕਰ ਰਹੇ ਹਾਂ। ਬਾਕੀ ਮੈਨੂੰ ਪੰਜਾਬ ਦੇ DGP ਸਾਹਿਬ ਦੇ ਉੱਤੇ, ਆਪਣੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਉੱਤੇ ਪੂਰਾ ਵਿਸ਼ਵਾਸ ਹੈ, ਇਹਨਾਂ ਗੁੰਡਿਆਂ ਨੂੰ ਪੰਜਾਬ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਰਾਹਤ ਨਹੀਂ ਮਿਲੇਗੀ। ਕਾਰਨ ਕੀ ਮੰਨਦੇ ਹੋ? ਪੂਰਵ ਵਿਧਾਇਕ ਦਾ ਨਾਮ ਲਿੱਤਾ ਜਾਂਦਾ ਕਿ ਉਹ ਸਾਡਾ ਬ੍ਰਦਰ ਹੈਗਾ, ਤੂੰ ਅਸਤੀਫਾ ਦੇ ਦੇ। ਇਹ ਮੈਂ ਇਸ ਚੀਜ਼ ਨੂੰ ਸਟੰਟ ਮੰਨ ਰਿਹਾ ਕਿ ਮੈਂ ਬਾਰ ਬਾਰ ਕਹਿ ਰਿਹਾ ਕਿ ਕਿਉਂਕਿ ਮੈਨੂੰ ਹਾਈਲਾਈਟ ਨਹੀਂ ਕਰਨਾ ਚਾਹੁੰਦਾ,
ਇਹ ਸਿਰਫ ਤੋਂ ਸਿਰਫ ਇਹ ਹੈ ਕਿ ਸਾਡੇ ਦੋਨਾਂ 'ਚ ਹੋਰ ਰੰਜਿਸ਼ ਪੈਦਾ ਹੋ ਜਾਵੇ, ਸਾਡੇ ਦੋਨਾਂ ਦੇ ਵਿੱਚ ਹੋਰ ਰੁਕਾਵਟ ਆਵੇ, ਅਤੇ ਮੈਂ ਇਸ ਚੀਜ਼ ਨੂੰ ਬਿਲਕੁਲ ਲਾਈਟ ਲੈਂਦਾ। ਮੈਂ ਜਿਸ ਦਿਨ ਦਾ ਮੈਨੂੰ ਧਮਕੀ ਆਈ ਹੈ, ਮੈਂ ਆਪਣੇ ਦਿਮਾਗ 'ਤੇ ਕੋਈ ਟੈਨਸ਼ਨ ਨਹੀਂ, ਰੂਟੀਨ ਦੀ ਤਰ੍ਹਾਂ ਆਪਣੇ ਆਫਿਸ ਰੂਟੀਨ ਦੀ ਤਰ੍ਹਾਂ ਆਪਣੇ ਹਲਕੇ ਦੀ ਵਾਰਡਾਂ ਦੇ ਵਿੱਚ ਕੰਮ ਕਰ ਰਿਹਾ, ਕਰਦਾ ਰਹਾਂਗਾ, ਮੈਨੂੰ ਕੋਈ ਨਹੀਂ ਰੋਕ ਸਕਦਾ। ਜੇ ਪੰਜਾਬ ਦੀ ਜਨਤਾ ਨੇ ਜਲੰਧਰ ਵੈਸਤੇ ਲੋਕਾਂ ਨੇ ਸਰਕਾਰ ਲੈ ਕੇ ਆਉਂਦੀ ਹੈ, ਲੋਕਾਂ ਨੇ ਚੁਣਿਆ ਜਲੰਧਰ ਵੈਸਤੇ ਲੋਕਾਂ ਨੇ, ਜਿਸ ਦਿਨ ਉਹ ਮੈਨੂੰ ਕਹਿਣਗੇ ਕਿ ਇਸ ਕੁਰਸੀ ਤੋਂ ਰਿਜਾਇਨ ਕਰ ਦੇ, ਉਸ ਨੂੰ ਰਿਜਾਇਨ ਕਰ ਦਿਆਂਗਾ। ਜੋ ਲੋਕ ਕਹਿਣਗੇ ਸੇਵਾ ਕਰ ਇਸ ਹਲਕੇ ਦੀ, ਸੇਵਾ ਕਰਦਾ ਰਹਾਂਗਾ। ਤੁਹਾਨੂੰ ਤਾਂ ਧਮਕੀ ਮਿਲੀ ਮਿਲੀ ਹੈ, ਤੁਹਾਡੇ ਨਾਲ ਜਿਹੜੇ ਲੋਕ ਘੁੰਮਦੇ ਹੈ, ਜਿੱਥੇ ਤੱਕ ਸਾਨੂੰ ਪਤਾ ਦੋ ਬੰਦਿਆਂ ਨੂੰ ਹੋਰ ਧਮਕੀ ਮਿਲੀ ਹੈ। ਹਾਂ, ਮੇਰੇ ਨਾਲ ਜਿਹੜੇ ਹੁੰਦੇ ਆ, ਮੇਰੇ ਬ੍ਰਦਰ ਇਹ ਹੈ ਨਿਖਿਲ ਸ਼ਰਮਾ ਜੀ, ਉਹਨਾਂ ਦਾ ਨਾਮ ਵੀ ਜ਼ਿਕਰ ਕੀਤਾ ਗਿਆ, ਮੇਰੇ ਨਾਲ ਜਿਹੜੇ ਮੇਰੇ ਸਾਥੀ ਹੁੰਦੇ ਉਹਨਾਂ ਦਾ ਨਾਮ ਹੈ, ਪਰ ਅਸੀਂ ਸਾਰੇ ਲੋਕ ਤਿਆਰ ਬੈਠੇ ਹਾਂ, ਅਸੀਂ ਕੰਮ ਕਰ ਰਹੇ ਹਾਂ। ਅਸੀਂ ਕੰਮ ਦੇ ਵਿੱਚ ਕੋਈ ਧਮਕੀ ਦੇਵੇ, ਉਹਨਾਂ ਨੂੰ ਵੀ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਜਾਂ ਉਹਨਾਂ ਨੂੰ ਯਾਨੀ ਕਿ ਗੋਲੀਆਂ ਮਾਰਨ ਦੀ ਧਮਕੀ, ਗੋਲੀ ਮਾਰਨ ਧਮਕੀਆਂ ਦਿੱਤੀਆਂ ਗਈਆਂ ਉਹਨਾਂ ਨੂੰ ਵੀ, ਪਰ ਅਸੀਂ ਇੱਕ ਡਰਨ ਵਾਲੇ ਨਹੀਂ ਹੈ। ਪਰ ਮੈਂ ਬਾਰ ਬਾਰ ਕਹਿ ਰਿਹਾ ਕਿ ਜੇ ਜਿੰਨੇ ਕੋਈ ਜੋਗਰਾਂ ਸਾਹਮਣੇ ਕਰ ਲੈ ਵੀ ਆ ਗਏ, ਪਰ ਇਹ ਮੇਰੀ ਸਰਕਾਰ ਦਾ ਧਿਆਨ ਭਟਕਾਉਣ ਦੇ ਲਈ ਹੈ। ਮੇਰੀ ਸਰਕਾਰ ਜਿਹੜਾ ਕੰਮ ਕਰ ਰਹੀ ਹੈ, ਬਹੁਤ ਵਧੀਆ ਵਿਕਾਸ ਕਰ ਰਹੀ ਹੈ, ਉਹਦਾ ਧਿਆਨ ਭਟਕਾਉਣ ਦੇ ਲਈ ਮੇਰੀ ਸਰਕਾਰ ਦਾ, ਇਹ ਲੋਕ ਕਿਸੇ ਦੀ ਰੰਜਿਸ਼ ਦੇ ਤੌਰ ਦੇ ਉੱਤੇ ਮੇਰੇ ਨਾਲ ਜਾਂ ਮੇਰੇ ਲੋਕਾਂ ਨੂੰ ਡਰਾਉਣ ਦੇ ਲਈ ਹੈ ਕੀਤਾ ਜਾ ਰਿਹਾ, ਪਰ ਇਹਨਾਂ ਦੇ ਆਪਾਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ ਹੈਗੇ। ਕੀ ਕਾਰਨ ਕੀ ਮੰਨਦੇ ਹੋ, ਕਾਫੀ ਲੰਬਾ ਸਮਾਂ ਹੋ ਗਿਆ ਤੁਹਾਨੂੰ ਕਾਲ ਆ ਰਹੀ ਸੀ, ਉਸ ਤੋਂ ਬਾਅਦ ਤੁਸੀਂ ਅੱਜ ਮੀਡੀਆ ਦੇ ਵਿੱਚ ਰੂਬਰੂ ਹੋ ਗਏ? ਮੈਂ ਨਹੀਂ ਹੋਇਆ ਮੀਡੀਆ, ਮੈਂ ਮੀਡੀਆ ਮੇਰੇ ਕੋਲ, ਤੁਸੀਂ ਸਾਰੇ ਲੋਕ, ਅੱਜ FIR ਤੁਹਾਨੂੰ ਕਿਤੋਂ ਮਿਲੀ ਹੈ, ਉਹ FIR ਸਮਝ ਕੇ ਤੁਸੀਂ ਲੋਕ ਆਏ ਹੋ ਮੇਰੇ ਕੋਲ। ਜੋ ਮੈਨੂੰ ਲੱਗਦਾ